ਆਪਣੀ ਨਿੱਜੀ ਬੱਸ ਨੂੰ ਬੈਕ ਕਰਵਾ ਰਿਹਾ ਨੌਜਵਾਨ ਦੋ ਬੱਸਾਂ ਦੇ ਵਿੱਚ ਪਿਸ ਗਿਆ। 28 ਸਾਲਾ ਰਮੇਸ਼ ਨਾਲ ਇਹ ਹਾਦਸਾ ਉਸ ਵੇਲੇ ਹੋਇਆ ਜਦੋਂ ਉਹ ਆਪਣੀ ਬੱਸ ਨੂੰ ਬੈਕ ਕਰਵਾ ਰਿਹਾ ਸੀ ਤਾਂ ਪਿੱਛੇ ਤੋਂ PRTC ਬੱਸ ਵੀ ਆ ਰਹੀ ਸੀ ਜੋ ਮੌਕੇ ਤੇ ਨਹੀਂ ਰੁਕੀ ਅਤੇ ਉਸਦੀ ਬੱਸ ਜੋ ਪ੍ਰਾਈਵੇਟ ਸੀ ਉਹ ਵੀ ਪਿੱਛੇ ਵੱਲ ਨੂੰ ਵੱਧ ਰਹੀ ਸੀ। ਜਿੰਨੇ ਚ ਉਹ ਆਪਣੇ ਆਪ ਨੂੰ ਸੰਭਾਲਦਾ ਉਸ ਨਾਲ ਇਹ ਹਾਦਸਾ ਵਾਪਰ ਗਿਆ ਤੇ ਮੌਕੇ ਤੇ ਹੀ ਮੌਤ ਹੋ ਗਈ। ਘਟਨਾ ਲੁਧਿਆਣਾ ਦੇ ਬੱਸ ਸਟੈਂਡ ਦੇ ਕੋਲ ਵਾਪਰੀ ਹੈ। ਰਮੇਸ਼ ਨੇਪਾਲ ਦਾ ਰਹਿਣ ਵਾਲਾ ਸੀ ਤੇ ਉਹ ਪ੍ਰਾਈਵੇਟ ਬੱਸ ਦੀ ਸਾਫ ਸਫਾਈ ਦਾ ਕੰਮ ਕਰਦਾ ਸੀ। ਰਮੇਸ਼ ਦੀ ਮੌਤ ਤੋਂ ਬਾਅਦ ਰਮੇਸ਼ ਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਰਮੇਸ਼ ਦੀ ਮਾਂ ਦਾ ਕਹਿਣਾ ਕਿ ਘਰ ਦੇ ਵਿੱਚ ਉਹੀ ਇਕੱਲਾ ਕਮਾਉਣ ਵਾਲਾ ਸੀ। ਮਾਂ ਨੇ ਆਪਣੇ ਪੁੱਤ ਲਈ ਹੁਣ ਇਨਸਾਫ ਦੀ ਮੰਗ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਗਲਤੀ ਇਕੱਲੀ ਸਰਕਾਰੀ ਬੱਸ ਦੀ ਨਹੀਂ ਸਗੋਂ ਪ੍ਰਾਈਵੇਟ ਬੱਸ ਦੀ ਵੀ ਹੈ ਜੋ ਨਹੀਂ ਰੁਕਿਆ। ਦੂਜੇ ਪਾਸੇ PRTC ਮੁਲਾਜ਼ਮ ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਸਾਡੀ ਕੋਈ ਗਲਤੀ ਨਹੀਂ ਹੈ, ਬੱਸ ਸਿਰਫ ਅਸੀਂ ਲਗਾਈ ਸੀ ਅਤੇ ਪ੍ਰਾਈਵੇਟ ਬੱਸ ਬੈਕ ਹੋ ਰਹੀ ਸੀ ਜਿਸ ਦੇ ਕਰਕੇ ਨੌਜਵਾਨ ਦੋਵੇਂ ਬੱਸਾਂ ਦੇ ਵਿੱਚ ਆ ਗਿਆ। ਉਧਰ ਦੂਜੇ ਪਾਸੇ ਪੁਲਿਸ ਚੌਂਕੀ ਬੱਸ ਸਟੈਂਡ ਦੇ ਇੰਚਾਰਜ ਅਮਰਜੀਤ ਸਿੰਘ ਨੇ ਕਿਹਾ ਕਿ ਦੋਵਾਂ ਪਾਰਟੀਆਂ ਨੂੰ ਮੌਕੇ ਤੇ ਸੱਦਿਆ ਗਿਆ ਤੇ ਉਹਨਾਂ ਨੇ ਕਿਹਾ ਕਿ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਮੇਰਾ ਮੁੰਡਾ ਹੈ ਸਰ, ਮੁਸ਼ ਕੀਤਾ ਹੈ, ਇਸ ਕੇ ਮਿਲੇ ਪਾਲੇ ਹੈਗਾ, ਬੱਚੇ ਹੈਗੇ, ਮਾਂ ਬਾਪ ਪਹਿਲਾਂ ਪੁਰਾ ਹੈਗਾ, ਛੋਟਾ ਛੋਟਾ ਬੱਚੇ ਮਿਲੇ ਪਾਲੇ ਹੈ ਸਰ। ਹਾਂ ਬੱਚੇ ਹੈ, ਕੋਈ ਨਹੀਂ ਮਾਂ ਬਾਪ ਨੇ ਪਾਲੇ, ਇਸ ਬੱਸ ਲੈ ਠੱਕਰ ਮਾਰ ਕੇ ਮਾਰਤੇ ਹੈ ਮੇਰਾ ਮੁੰਡਾ। ਕਿੰਨੀ ਉਮਰ ਸੀ? 28 ਸਾਲ ਦੀ ਉਮਰ ਹੈ ਸਰ। ਸ਼ਾਦੀਸ਼ੁਦਾ ਸਾਹਿਬ? ਨਹੀਂ ਸਰ, ਸ਼ਾਦੀਸ਼ੁਦਾ ਨਹੀਂ ਹੈ। ਅਭੀ ਕਬ ਜਾਣਕਾਰੀ ਮਿਲੀ ਆਪਕੋ? ਅਭੀ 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 ਮਿਲੇ ਸਰ ਆਪਕੋ ਜਾਣਕਾਰੀ, ਅਭੀ ਪਤਾ ਲੱਗੇ ਮੇਰਾ ਮੁੰਡੇ ਕੋ, ਤੁਸੀਂ ਸ਼ਕਲ ਵੀ ਨਹੀਂ ਦੇਖੇ ਸਰ, ਕਹਾਂ ਪਰ ਹੈ ਮੇਰਾ ਮੁੰਡਾ, ਅਭੀ ਪਤਾ ਲੱਗੇ ਸਰ। ਅਬ ਮੇਰਾ ਬੱਚੇ ਛੋਟਾ ਛੋਟਾ ਬੇਟਾ ਪਿੰਡ ਮੇ ਜੇਠਾਨ ਕੇ ਪਾਸ ਸੜ ਗਿਆ ਹੈ, ਛੋਟਾ ਬੱਚੇ, ਨਾ ਸ਼ਾਦੀਸ਼ੁਦਾ ਹੋਇਆ, ਨਾ ਕੁਛ ਵੀ ਨਹੀਂ। ਅਭੀ ਮੁੰਡਾ ਮੇਰਾ ਕੰਮ ਕਰਕੇ ਬੱਚੇ ਕੋ ਆਪਣੇ ਭੈਣ ਭੈਣ ਕੋ ਵੀ ਦੇਤਾ ਸੀ, ਰੋਟੀ ਮੇਰੇ ਕੋ ਵੀ ਦੇਣਾ, ਖਰਚਾ ਦੇ ਕੇ ਜਾਂਦਾ ਸੀ, ਮਤਲਬ ਮੇਰੀ ਮਾਂ ਕੋ, ਲੋ ਮਾਂ ਤੂੰ ਕੰਮ ਮਤ ਕਰੇ, ਮੈਂ ਖਰਚਾ ਲਿਆ ਕੇ ਤੇਰੇ ਪਾਸ ਲੈ ਜਾ। ਕੰਮ ਕਰਦਾ ਸੀ ਬੱਸ ਦਾ, ਕੰਮ ਕਰਦਾ ਸੀ ਸਰ। ਹਾਂਜੀ ਸਰ, ਬੱਸ ਸਫਾਈ ਸਫਾਈ, ਹਾਂਜੀ ਸਰ, ਇਹ ਪਤਾ ਚੱਲਿਆ ਆਪਕੋ? ਅਭੀ ਪਤਾ ਚੱਲਿਆ ਸਰ, ਪਤਾ ਚੱਲਿਆ, ਦੇਖੇ ਹੀ ਨਹੀਂ ਮਿਲਿਆ ਆਪਣਾ ਮੁੰਡਾ, ਮਿਲੇ ਹੀ ਨਹੀਂ ਸਰ। ਪੁਲਿਸ ਚੌਕੀ ਆਏ, ਕਿਆ ਕਰ ਰਹੇ? ਅਬ ਪੁਲਿਸ ਚੌਕੀ ਕਰ ਰਹੇ, ਅਬ ਦੇਖੋ ਕਿਆ ਕਰ ਰਹੇ, ਐਸਾ ਹੋ ਗਿਆ, ਗਲਤੀ ਦੋਨੋਂ ਕੇ, ਪਰ ਹਮ ਤਾਂ ਪਤਾ ਕਹੀ ਗਲਤੀ ਕਿਸ ਗਲਤੀ, ਹਮ ਤਾਂ ਆਪਣਾ ਮੁੰਡੇ ਦੇਖ ਰਹੇ, ਮੇਰਾ ਮੁੰਡੇ ਦੀ ਗਲਤੀ, ਮੇਰਾ ਮੁੰਡਾ ਤਾਂ ਮਾਰ ਦਿਆ, ਆਪ ਗਲਤੀ ਇਹਨੂੰ ਬੋਲਦੇ, ਗਲਤੀ ਦੋਨੋਂ ਕੀ ਹੈ, ਉਧਰ ਸੇ ਠੱਕ ਮਾਰੇ, ਉਹਨੇ ਵੀ ਠੱਕ ਮਾਰੇ, ਫਿਰ ਕਿਉਂ ਬੋਲਦੇ, ਹਮ ਤਾਂ ਦੇਖੇ, ਆਪਣੇ ਅੱਖ ਸੇ ਥੋੜ੍ਹੀ ਦੇਖੇ ਸਰ, ਹਾਂ ਕਹਿ ਕੇ ਕਰਦੇ। ਹਾਂਜੀ ਸਰ, ਹਾਂਜੀ ਕਾਰਵਾਈ ਹੋਣੀ ਚਾਹੀਦੀ ਸਰ, ਕਾਰਵਾਈ ਹੋਣੀ ਚਾਹੀਦੀ ਸਰ। ਗੱਲਬਾਤ ਇਵੇਂ ਆ, ਸਾਨੂੰ ਸਵੇਰੇ ਜਿਵੇਂ 9:30 ਵਜੇ ਪਤਾ ਚੱਲਿਆ ਵਾ, ਹੁਣ ਵੱਡੇ ਵੀਰੇ ਹੋਣਾ ਨੇ ਜਿਵੇਂ ਕਿਸੇ ਨੇ ਕਿਹਾ ਕਿ ਉਦਾਂ ਏਦਾਂ ਤੇਰਾ ਭਰਾ ਉਹਦੀ ਏਦਾਂ ਦੋ ਬੱਸਾਂ ਦੇ ਵਿੱਚ ਆ ਕੇ ਸਿਰ ਪਾਟ ਗਿਆ, ਅੱਖ ਪਾਟ ਗਿਆ, ਏਦਾਂ ਡੈਥ ਹੋ ਗਈ ਕਹਿ ਕੇ, ਫਿਰ ਜਦੋਂ ਸਾਨੂੰ ਪਤਾ ਚੱਲਿਆ ਅਸੀਂ ਇੱਥੇ ਆਏ ਹਾਂ, ਹੁਣ ਖੜੇ ਹਾਂ ਇਹਨਾਂ ਕੋਲੇ, ਦੇਖੋ ਕੀ ਮੰਗ ਕਰਦੇ ਆ, ਹੁਣ ਕੀ ਕਹਿੰਦੇ ਆ। ਹਾਂਜੀ, ਗੱਲ ਤਾਂ ਹੋ ਰਹੀ ਆ ਜੀ, ਕਹਿੰਦੀ ਆ, ਹੁਣ ਦੇਖੋ ਕੀ ਕਹਿੰਦੇ ਆ, ਅਜੇ ਗੱਲ ਕਰ ਰਹੇ ਹਾਂ, ਉਹ ਰਾਜ਼ੀਨਾਮਾ ਨੂੰ ਵੀ ਨਹੀਂ ਮੰਨਣ ਨੂੰ, ਵੈਸੇ ਅਸੀਂ ਫਿਰ ਕਾਰਵਾਈ, ਸਾਨੂੰ ਤਾਂ ਇਨਸਾਫ ਚਾਹੀਦਾ ਵਾ, ਕਿਉਂਕਿ ਇੱਕ ਜਾਣ ਜਾਣੀ ਸੌਖੀ ਗੱਲ ਤਾਂ ਹੈ ਨਹੀਂ ਜੀ। ਠੀਕ ਹੈ, ਸਾਡਾ ਭਾਈ ਗਿਆ, ਉਹਨਾਂ ਦਾ ਮੁੰਡਾ ਗਿਆ, ਛੋਟੀ ਗੱਲ ਤਾਂ ਨਹੀਂ। ਹਾਦਸਾ ਇਵੇਂ ਆ ਜੀ, ਉਹ ਸੁਣਨ 'ਚ ਆ ਰਿਹਾ ਵਾ ਜਿਵੇਂ ਉਹ ਬੱਸ ਇੱਕ ਪਿੱਛੇ ਕਰਾ ਰਿਹਾ ਸੀ, ਦੂਸਰੇ ਬੱਸ ਵਾਲੇ ਨੇ ਪਿੱਛੋਂ ਦੂਸਰੀ ਬੱਸ ਲਿਆ ਕੇ ਵਿੱਚੇ ਉਹਨੂੰ ਨੱਪਤਾ, ਨੱਪ ਕੇ ਉਹਦਾ ਦਿਮਾਗ ਸਿਰ ਪੱਟਿਆ, ਇੱਕ ਅੱਖ ਪੱਟ ਗਈ, ਜਿਹੜਾ ਸੁਣਨ 'ਚ ਆ ਰਿਹਾ ਵਾ ਸਰ, ਮੌਕੇ 'ਤੇ ਡੈਥ ਹੋ ਗਈ। ਉਮਰ ਤਾਂ 28 ਸਾਲ ਦੇ ਨੇੜੇ ਆ ਰਮੇਸ਼ ਜੀ। ਹਾਂਜੀ, ਹਾਂਜੀ, ਬੱਸਾਂ ਦਾ ਕੰਮ ਕੁੰਮ ਕਰਦਾ ਸੀ ਜੀ। ਸਵੇਰੇ ਜਿਹੜਾ ਹਾਦਸਾ ਹੋਇਆ, ਜਿਹੜੀ ਸਾਡੀ PRTC ਦੀ ਗੱਡੀ ਆ, ਇਹ ਡੀਪੀ ਨਿਕਲ ਕੇ ਬੱਸ ਸਟੈਂਡ ਨੂੰ ਆ ਰਹੀ ਸੀਗੀ,
ਜਿਹੜਾ ਮੋੜ ਪੈਂਦਾ ਆਪਣੇ ਠੇਕੇ ਕੋਲੇ ਨਾ, ਇਹ ਆਪਦੀ ਜਿਹੜੀ ਪ੍ਰਾਈਵੇਟ ਗੱਡੀ ਆ ਸਲੀਪਰ ਗੱਡੀ ਆ ਬੈਕ ਕਰਾ ਰਹੇ ਸੀ, ਜਿਹੜੇ ਮੁੰਡੇ ਡੈਥ ਹੋਈ ਆ ਉਹ ਗੱਡੀ ਪਿੱਛੇ ਬੈਕ ਕਰਾ ਰਿਹਾ ਸੀ, ਆਪਣੀ ਗੱਡੀ ਪਿੱਛੇ ਖੜ ਗਈ ਆ ਕੇ, ਤੇ ਉਹ ਆਪਦੀ ਗੱਡੀ ਬੈਕ ਕਰਾਉਂਦੇ ਗੱਡੀ ਵਿੱਚ ਲੱਗਣ ਲੱਗੀ, ਉਹ ਭੱਜ ਗਿਆ ਆਪਦੀ ਗੱਡੀ ਨੂੰ ਰੋਕਣ ਲੱਗਿਆ ਸੀਗਾ, ਉਹ ਭੱਜ ਕੇ ਰੋਕਣ ਲੱਗਿਆ ਗੱਡੀ ਵਿਚਾਲੇ ਆ ਗਈ, ਉਹ ਰੁਕੀ ਨਹੀਂ ਹੈਗੀ, ਉਹ ਦੋਨਾਂ ਦੀ ਸਾਹਾਂ ਦੇ ਵਿੱਚ ਆ ਗਿਆ, ਪ੍ਰਾਈਵੇਟ ਬੱਸ ਬੈਕ ਕਰ ਰਿਹਾ ਸੀ, ਇੱਕ ਲੜਕਾ ਸੀ ਉਮਰ 26 ਸਾਲ ਨੇਪਾਲ ਦੇ ਰਹਿਣ ਵਾਲਾ ਸੀ, ਗੱਡੀਆਂ ਗੁੱਡੀਆਂ ਸਾਫ ਕਰਦਾ ਸੀਗਾ, ਉਹ ਅਚਾਨਕ ਦੋ ਬੱਸਾਂ ਦੀ ਪੇਟ 'ਚ ਆ ਗਿਆ, ਮੌਕੇ 'ਤੇ ਡੈਥ ਹੋ ਗਈ, ਦੋਨਾਂ ਦੇ ਘਰ ਦੇ ਬੁਲਾਏ ਨੇ, ਡੈਡ ਉਹ ਸਿਲਾਈ ਕਹਿੰਦੀ ਡੈਡ ਬੋਡੀ, ਅਗਲੀ ਕਾਰਵਾਈ ਹੁਣ ਦਿਲਾਂ ਦੀ ਜਾਊ, ਦੋਨੇ ਪਾਰਟੀਆਂ ਬੁਲਾਈਆਂ ਗਈਆਂ, ਸਾਰੇ ਬੱਸਾਂ ਬੈਠੀਆਂ, ਜੋ ਬਿਆਨ ਹੋਣਗੇ ਅਸੀਂ ਕਾਰਵਾਈ ਮਚਾਂਗੇ।